बिस्मिल्लाहिर्रहमानिर्रहीम अस्सलामुअलैकुम नाज़रीन तुसीं वेख रहे हो शहीन ऑफिशिया ते मैं तुहाडा मेज़बान शहबाज शहीन। इस वेले जी असी पंजाब पाकिस्तान ज़िला फैसलाबाद की हदूद ज़िला फैसलाबाद का पिंड है जी ये 208 रेबे पिंड दे विच जी असी मौजूद हाँ। मेरे नाल मौजूद ने जी चौरी अली अकबर गुज्जर साहब और इन्हों के दोस्त ने इन्हों के भरा ने जी सरदार हसन डोगर साहब जी। चौधरी अली अकबर गुज्जर साहब इस पिंड दे इस इलाके दे बल्कि पूरे पाकिस्तान पंजाब दे चंगे चंगे मझां दे शिकारियां दे विच कैटल फार्मिंग दे विच इन्हां दा नाम आउंदा। ये मझां दे कंपीटीशन चवाई दा होवे खूबसूरती दा होवे उहदे विच भी हिस्सा लैंदे आ। इस तों हट के इन्हां ने शौक नूं घोड़े भी रखे ने और इस तों हट के जी पंजाब सकाफत दा इक होर शौक आ जिहड़ा जिमीदार किसान भरावां दा इह भी शौक आ बैल दौड़ दा बैल शिकार दा इह भी शौक करदे ने ते इन्हां दे कोल बैल भी है ने। सो असीं इन्हां नाल गल्लबात करदे आ इन्हां दे शौक दे मुताबिक कि इन्हां ने किहड़े किहड़े शौक किस तरह किए और किहड़ी स्टेज ते किए जी। अस्सलाम वालेकुम जी। अस्सलाम जी पा की हाल है जी। ठीक ठाक जी रब दा करम शुक्र ठीक है तू सुनाओ होर सब खैर खरीयत है जी। बिल्कुल अल्लाह दा करम है जी। अच्छा पा जी थोड़ा नाम अली अकबर गुज्जर जी। अली अकबर गुज्जर जी थोड़े बुजुर्गों का वड्डियां का की नाम है जी। मेरे वाला साहब का नाम सी मोहम्मद असलम। अच्छा चाचू मेरा चोरी रफीक चोरी अकरम ते दादा जी मेरा चोरी बदरुद्दीन गुज्जर। अच्छा जी थोड़े दादा जी बदरुद्दीन साहब थोड़े बुजुर्ग असलम साहब जी ये इधर दे ने जाके पार्टीशन तो बाद आए ने उधरों माइग्रेट करके जी। नहीं जी इंडिया जो आए जी। अच्छा उधर थोड़ा केड़ा इलाका जिला सी जी। जिला साडा हुशियारपुर जी। अच्छा पिंड साडा पड़ियारा जी। अच्छा जी हाँ जी उतों थोड़े बुजुर्ग इतने आके बात हुई 208 पिंड दे विच ही जाके ते होर भी आबाद हुए जी। नहीं जी 208 जी इतने फैसलाबाद 208 इतने आके रकबा पे जी इतने आके रकबा सारा पा जी। मझां दा रखण दा सिलसिला ये कैटल फार्मिंग दा काम थोड़ी फैमिली च कदों तो कर रहे जी। ये जी शुरू तो बाप दादे तो कर रहे जी। इंडिया च भी जी। हाँ जी इंडिया माल रखिया सी अपना। अच्छा जी ते इत्थे आके फिर मझां रमूझां रखियां। अच्छा चंगी चंगी मैं रखी है खूबसूरत भी नामवर मझां चंगियां सीगियां। अच्छा जी हाँ जी सन 84 च असीं एक दफा मैं लई सी 14,000 रुपए दी। उदों नॉर्मल मैं किन्ने दी हुंदी सी जी। उदों नॉर्मल मझ दा रेट सी आही कोई 8,000-10,000। अच्छा जी 8,000 तक नॉर्मल मझ सी। 14,000 दी मझ ली सी ते बड़ी तो धुम पै गई सी मझ दी ते मझ भी बड़ी बड़ी ते बड़ी खूबसूरत मझ सी। ए आले दुआले दे नाल नाल चक जिहड़े ना बड़े बंदे देखण आंदे सी यार 14,000 दी मैं लै के। अच्छा जी बड़ी प्यारी मझ सी। इस तों बाद फिर बाकी मझां चंगीआं खूबसूरतीआं मैं लईआं। अच्छा जी एक मझ ली सी असीं उदों तकरीबन कोई सन इह 96-97 दी गल है 60,000 रुपए दी मझ ली सी। अच्छा जी बड़ी नामी रेट मैं सी बड़ियाँ खूबसूरत मैं यही सानू शुरू तो शौक है चंगी चंगी मैं ली है। हाँ जी तो इस तुम मझा रखने के नाल नाल जी जड़े मझा दे नाल शौक है जी कैटल फार्मिंग दे नाल डेयरी फार्मिंग दे नाल जिस तरह मझा की खूबसूरती का मझा की चवाई का तुम इदा के मुकाबला जात भी हिस्सा लिया जी। हाँ जी पहला सानू एडा कोई शौक नहीं सी। अच्छा सन 2009 तो असं ये मुकाबले शुरू किए जी। अच्छा जी पहले तुम मझा रखते भी आए थोड़े बुजुर्गों ने चंगी चंगी मझा भी लिया तुम जो 7-8,000 की मझ से 14,000 की उदों मझ ली जी तो ये शौक किसी ने नहीं किया जी। 2009 च आ के ये शौक तुम किस तरह किया जी। ये जी इतने बैठते होंगे सके ये मुकाबले भी सन तकरीबन 7 तो शुरू हुए है गोरमेंट के। अच्छा जी पहला लाहौर एक दो दफा मुकाबले हुए थे उदों सानू एडा पता ही नहीं सी। फिर सन 2009 तो स्टार्ट असी काम किया है तो माशाल्लाह अल्लाह चाहे चंगा काम रहा फिर। अच्छा जी हाँ जी सन 2009 च भी इतने फैसलाबाद मेला लगे से एग्रीकल्चर यूनिवर्सिटी जी। हाँ जी एग्रीकल्चर। अच्छा जी उदो साड़िया मझा पहली पोजिशन दूई पोजिशन हासिल की मझा ने तो फिर मुकाबला साडा होया पत्तों की जाके सन 2009 के 10वें महीने। अच्छा उदो साड़ी मझ दुद्ध भी दूए नंबर से लगी सी। अच्छा जी फिर सन 2010 कोट मोमन मेला सी। अच्छा जदों जी पत्तोगी वाला मेला बड़ा मशहूर है जी पंजाब पाकिस्तान का नामवर मेला जी तुसी दूसरे नंबर से आए जी किन्ना दुद्ध दिता सी मझ ने उदों जी। उदों साड़ी मझ ने दुद्ध किया सी टाइम का कोई 14 किलो 700-800 ग्राम। अच्छा एक टाइम का मुकाबला सी जी उह नहीं जी चवाइया होनी पांच उत्थे। अच्छा जी दो चवाइया कच्चिया होनी थण साफ कराउंदे थण साफ कराउंदे तीन चवाइया पक्कीआं होनी। अच्छा तीन चवाइया का काउंट हुंदा तीन चवाइया का काउंट हुंदा वह तकरीबन कोई 42-45 उदो बनया सी थोड़ा जी। हाँ जी जिहड़ी पहले नंबर ते आई सी उहदा किन्ना बनया सी जी। उहदा साढ़े तो पाई एक दो ज़्यादा सी। अच्छा जी हाँ जी तो फिर असी सन 2010 कोट मोमन मेला होया सी सरगोदे जी सरगोदे वह प्राइवेट मेला सी। अच्छा जी उत्थे साडी मझ ने दूसरी ते तीसरी पोजीशन हासिल की सी। अच्छा जी फिर सन 2011 च इत्थे ही फैसलाबाद मेला होया सी उदों साडी मझ खूबसूरती च पहले नंबर ते आई सी। अच्छा जी दुध की चवाई दूए नंबर से आई मझ जी नहीं होर मझा सी। अच्छा जी
ਫਿਰ ਸਾਨੂੰ 2012 'ਚ ਪਤੋ ਕੀ ਨੇ ਕਰਾਏ ਸੀ ਦੋ ਮੇਲੇ। ਅੱਛਾ ਜੀ। ਇੱਕ ਮੇਲਾ ਕਰਾਇਆ ਸੀ ਮੱਲਾਂ ਵਾਲੇ ਉਹਨਾਂ ਨੇ। ਅੱਛਾ ਜੀ। ਉਦੋਂ ਸਾਡੀ ਮੱਝ ਆਈ ਸੀ ਪਹਿਲੇ ਨੰਬਰ 'ਤੇ। ਅੱਛਾ ਜੀ। ਦੁੱਧ ਕੀਤਾ ਸੀ ਮੈਂ ਨੇ 14.5 ਕਿਲੋ। ਅੱਛਾ ਜੀ। ਦੋ ਟਾਈਮਾਂ ਦਾ ਜੀ? ਹਾਂਜੀ ਦੋ ਟਾਈਮਾਂ ਦਾ। ਦੋ ਟਾਈਮਾਂ ਦੀ ਸੀ ਉਹ ਚੁਆਈ? ਹਾਂਜੀ। ਮੁੜ ਕੇ ਜੀ ਉਸੇ ਸਨ 2012 ਦੇ ਵਿੱਚ 10ਵੇਂ ਮਹੀਨੇ ਮੇਲਾ ਲੱਗਾ ਸੀ। ਅੱਛਾ ਜੀ। ਉਦੋਂ ਵੀ ਸਾਡੀ ਮੱਝ ਪਹਿਲੇ ਨੰਬਰ 'ਤੇ ਸੀ। ਉਹ ਮੇਲਾ ਲੱਗਾ ਸੀ ਕੱਟਾ ਫਾਰਮ ਦੇ ਵਿੱਚ। ਅੱਛਾ ਜੀ। ਹਾਂਜੀ। ਇਸ ਤਰੀਕੇ ਨਾਲ ਕਾਫੀ ਮੇਲੇ 'ਚ ਹਿੱਸਾ ਲੈਂਦੇ ਰਹੇ, ਲੂਜ਼ ਵੀ ਕਰਦੇ ਨੇ ਗਾਂਹ ਦੀ ਗਾਂਹ ਫੇ, ਅਤੇ ਮਾਸ਼ਾਅੱਲਾ ਲਾ ਜਾ ਕੰਮ ਸਿਲਸਿਲਾ ਚਾਲੂ। ਯਾਨੀ ਕੋਈ ਵੀ ਇਵੈਂਟ ਹੁੰਦਾ ਕਿ ਤੁਸੀਂ ਪਾਰਟੀਸਪੇਟ ਕਰਦੇ ਆ, ਮਿਸ ਨਹੀਂ ਕਰਦੇ ਜੀ? ਮਿਸ ਨਹੀਂ ਅਸੀਂ ਕੀਤਾ ਜੀ। ਸਨ 2008 ਹੁਣ ਨਾ ਕਰੋਨਾ ਦੇ ਕਰਕੇ 2 ਸਾਲ 3 ਸਾਲ ਨਹੀਂ ਮਿਲੇ, ਇਹ ਨਹੀਂ ਗਏ। ਬਾਕੀ ਅਸੀਂ ਹਰ ਮੇਲੇ 'ਚ ਹਿੱਸਾ ਲਿਆ, ਹਰੇ ਵੀ ਬਹੁਤ ਦਫਾ, ਅਤੇ ਬਾਕੀ ਜਿਹੜੀ ਕਾਮਯਾਬੀ ਲੈਣੀ ਸੀ ਬੜੇ ਮੇਲੇ ਸੀ। ਅੱਛਾ ਜੀ। ਹੁਣ ਲੇਟੈਸਟ ਤੁਸੀਂ ਇਸ ਸਾਲ ਜੀ ਕਰੋਨਾ ਤੋਂ ਬਾਅਦ ਜੀ ਕਿਸੇ ਮੁਕਾਬਲੇ 'ਚ ਹਿੱਸਾ ਲਿਆ ਜੀ? ਇੱਥੇ ਸਾਡੇ ਮੁਕਾਬਲਾ ਹੁਣ ਹੋਇਆ ਸੀ ਆਪਣਾ ਭਾਈ ਵਾਲੇ ਲੋਕਲ 'ਚ ਮੇਲਾ ਸੀਗਾ। ਉਹ ਮੱਝ ਸਾਡੀ ਉਸ ਟਾਈਮ ਤਿਆਰ ਕੋਈ ਨਹੀਂ ਸੀ। ਇੱਕ ਮੱਝ ਸਾਡੀ 7 ਮਹੀਨੇ ਦੀ ਗੱਭੜ ਸੀਗੀ, ਉਹ ਅਸੀਂ ਲੈ ਕੇ ਉੱਥੇ ਗਏ ਸੀਗੇ, ਅਤੇ ਉਸ ਮੱਝ ਨੇ ਤਕਰੀਬਨ ਨਾ 7 ਮਹੀਨੇ ਦੀ ਗੱਭੜ ਵੀ ਮੱਝ ਆ, ਉਹਨੇ 27 ਕਿਲੋ 90 ਗ੍ਰਾਮ ਦੁੱਧ ਕੀਤਾ। ਅੱਛਾ ਜੀ। ਪੋਜੀਸ਼ਨ ਉਹਨੇ ਕੋਈ ਨਹੀਂ ਹਾਸਿਲ ਕੀਤੀ, ਇਨਾਮ 4th ਨੰਬਰ ਤੱਕ ਸੀਗਾ, 4th ਨੰਬਰ 'ਤੇ LCD ਸੀ, ਫਿਰ ਉਹ LCD ਮਿਲੀ ਮੱਝ ਨੂੰ। ਅੱਛਾ ਜੀ। ਅਗਰ ਉਹ ਮੱਝ ਪੂਰੇ ਟਾਈਮ 'ਤੇ ਸੂਈ ਹੁੰਦੀ ਫਿਰ ਉਹਨੇ ਦੁੱਧ ਮੱਝ ਨੇ 30-32 ਕਿਲੋ ਕਰਨਾ ਸੀ। ਹਾਂਜੀ। 7ਵੇਂ ਮਹੀਨੇ ਦੇ ਗੱਭਣ ਵੀ ਸੀ ਜੀ, ਇਹ ਵੀ ਤਾਂ ਫਰਕ ਹੈ ਜੀ। 27 ਕਿਲੋ 90 ਗ੍ਰਾਮ ਦੁੱਧ ਕੀਤਾ, ਅਤੇ ਬਹੁਤ ਮਾਸ਼ਾਅੱਲਾ ਨਾਲ ਅੱਛਾ ਦੁੱਧ ਕੀਤਾ ਮੱਝ ਨੇ। ਅੱਛਾ ਭਾਅ ਜੀ, ਤੁਸੀਂ ਮੱਝਾਂ ਨੂੰ ਮੈਨੇਜ ਕਿੱਦਾਂ ਕਰਦੇ ਆ ਜੀ? ਮੈਨੇਜ ਮੱਝਾਂ ਨੂੰ ਬੜੀ ਮਿਹਨਤ ਕਰਨੀ ਪੈਂਦੀ ਹੈ, ਖਲ ਵੰਡਾ, ਇਹਨਾਂ ਦੇ ਬਲੱਡ ਪ੍ਰੈਸ਼ਰ ਚੈੱਕ, ਬੜਾ ਨਾ ਉਹ ਜਿਹੜਾ ਮਹੀਨਾ ਡੇਢ ਹੁੰਦਾ ਨਾ ਮੱਝ ਨੂੰ ਤਿਆਰੀ ਕਰਨ ਵਾਸਤੇ, ਹਾਂਜੀ, ਉਹ ਬੜਾ ਨਾ ਜਾਣੀ ਕਿ ਟਫ ਹੁੰਦਾ ਕੰਮ ਉਹ। ਅਤੇ ਅੱਛਾ, ਮੁਕਾਬਲੇ ਦੇ ਵਿੱਚ ਹਿੱਸਾ ਲੈਣ ਤੋਂ ਪਹਿਲਾਂ ਜੇ 1 ਮਹੀਨਾ ਪਹਿਲਾਂ ਤਿਆਰੀ ਸਟਾਰਟ ਕਰਦੇ ਜੀ? ਹਾਂਜੀ, 1 ਮਹੀਨਾ ਪਹਿਲਾਂ ਤਿਆਰੀ ਸੀ, ਘਰਾਂ ਮਹੀਨਾ ਤਿਆਰ ਕਰਨਾ। ਅੱਛਾ ਜੀ। ਫਿਰ ਜਦੋਂ ਮੁਕਾਬਲੇ, ਜਿੰਨੇ ਵੀ ਕਿਸੇ ਨੇ ਮੇਲਾ ਕਰਵਾਉਣਾ ਉਹਨੇ ਮੇਲੇ ਦੀ ਤਰੀਕ ਤੋਂ 1-1.5 ਮਹੀਨਾ ਪਹਿਲਾਂ ਜਿਹੜੇ ਨੇ ਹਿੱਸਾ ਲੈਣਾ ਉਹਨਾਂ ਨੂੰ ਅਗਾਹ ਕਰਨਾ ਜੀ? ਨਹੀਂ ਜੀ, ਇਹ ਜਿਹੜੇ ਬੰਦੇ ਨੇ ਮੇਲਾ ਕਰਾਉਣਾ ਨਾ, ਹਾਂਜੀ, ਉਹਨੇ ਕਮ ਸੇ ਕਮ 1 ਸਾਲ ਪਹਿਲਾਂ ਐਲਾਨ ਕਰਾ ਦੇਣਾ ਵਾ। ਅੱਛਾ ਜੀ। ਵੀ ਫਲਾਨੇ ਥਾਂ ਮੇਲਾ ਹੋਣਾ ਮੈਂ, ਉਹ ਸਾਲ ਉਸ ਟਾਈਮ ਬੰਦੇ ਤਿਆਰੀਆਂ ਸ਼ਿਆਰੀਆਂ ਲਾਪਣੀ ਆਪਣੇ ਮਾਲ ਦੀ, ਕਰਨ ਕਿਹੜੀ ਸਾਡੀ ਮੈਂ ਚੰਗੀ ਸੁਣਦੀ ਹੈ, ਜਾਂ ਕੋਈ ਸਾਈਡ 'ਤੇ ਮੱਝ ਦੀ 10 ਕਿਸੇ ਚੰਗੀ ਪਵੇ ਉਹ ਬੰਦੇ ਨੂੰ ਲੈ ਲੈਣੀ ਮੁੱਲ, ਇਸ ਤਰੀਕੇ ਨਾਲ ਕਰਕੇ ਨਾ ਆਪਣੀ ਤਿਆਰੀ ਸ਼ਿਆਰੀ ਫਿਰ ਹੁੰਦੀ ਹੈ। ਅੱਛਾ, ਜਾਣੀ ਮੇਲਾ ਕਰਾਉਣ ਤੋਂ ਸਾਲ ਪਹਿਲਾਂ ਦੱਸਣਾ ਜੀ, ਅਗਾਹ ਕਰਨਾ ਸਾਲ ਪਹਿਲਾਂ, ਨਾ ਪਹਿਲੇ ਦੱਸ ਸਕੇ ਜੀ ਟਾਈਮ 'ਤੇ ਫਿਰ ਨਹੀਂ ਹੁੰਦਾ ਜੀ? ਟਾਈਮ 'ਤੇ ਹੁੰਦਾ ਨਹੀਂ ਮੇਲਾ, ਤਿਆਰ ਕੁਝ ਬੰਦੇ ਨਹੀਂ ਤਿਆਰ ਮਹੀਆਂ ਹੁੰਦੀਆਂ, ਜਦੋਂ ਤੁਸੀਂ ਸਾਲ ਪਹਿਲਾਂ ਦੱਸਣਾ ਵੀ ਸਾਰੇ ਸ਼ਿਕਾਰੀਆਂ ਨੇ ਆਪਣੇ ਉਸ ਹਿਸਾਬ ਨਾਲ ਮੈਨੇਜਮੈਂਟ ਕਰਕੇ ਮਹੀਆਂ ਸੈਟਲ ਕਰਕੇ ਫਿਰ ਉਹ ਮੁਕਾਬਲੇ ਹਿੱਸਾ ਲੈਣਾ। ਅੱਛਾ ਅੱਛਾ ਜੀ। ਭਾਅ ਜੀ, ਹੁਣ ਸਰਦੀਆਂ ਦਾ ਮੌਸਮ ਆ ਜੀ, ਸਰਦੀਆਂ ਨਾਜ਼ਰੀਨ ਜਿਹੜੇ ਅਸੀਂ ਜ਼ਿਲ੍ਹਾ ਫੈਸਲਾਬਾਦ 'ਚ ਰਹਿ ਰਹੇ ਹਾਂ ਨਾ ਜੀ, ਇਸ ਇਲਾਕੇ ਦੇ ਵਿੱਚ ਦਸੰਬਰ ਅਤੇ ਜਨਵਰੀ ਇਹ ਟੌਪ ਦੀ ਸਰਦੀ ਹੁੰਦੀ ਆ, ਫਰਵਰੀ ਤੋਂ ਬਾਅਦ ਫਿਰ ਨਾ ਨੋਰਮਲ ਹੋਣ ਲੱਗ ਪੈਂਦੀ ਆ। ਸੋ ਇਸੇ ਤਰ੍ਹਾਂ ਜੀ ਅਲੀ ਅਕਬਰ ਸਾਹਿਬ, ਇਹ ਸਰਦੀਆਂ ਦਾ ਮੌਸਮ ਆ ਜੀ, ਦਸੰਬਰ ਆ, ਅਤੇ ਸਰਦੀ ਆ ਰਹੀ ਹਾਲੇ ਪੀਕ 'ਤੇ ਤਾਂ ਨਹੀਂ ਗਈ, ਹਾਈ ਲੈਵਲ 'ਤੇ, ਅਤੇ ਤੁਸੀਂ ਇਹ ਸਰਦੀਆਂ ਦੇ ਮਹੀਨੇ 'ਚ ਜੀ ਆਪਣੇ ਜਾਨਵਰਾਂ ਨੂੰ ਕਿਸ ਤਰ੍ਹਾਂ ਮੈਨੇਜ ਕਰਦੇ ਜੀ ਸਵੇਰ ਤੋਂ ਸ਼ਾਮ ਤੱਕ ਜੀ? ਅਸੀਂ ਸਵੇਰ ਜਾਨਵਰਾਂ ਦੀ ਚੁਆਈ ਕਰਨੀ, ਬਰਾਂਡੇ 'ਚ ਰਾਤ ਮਾਲ ਹੁੰਦਾ। ਅੱਛਾ ਜੀ। ਸਵੇਰ ਚੁਆਈ ਕਰਕੇ ਅਤੇ ਮਾਲ ਇੱਥੇ ਬਾਹਰ ਵਾੜਿਆ ਜਾਣਾ। ਅੱਛਾ ਜੀ। ਅਤੇ ਤਕਰੀਬਨ ਕੋਈ 1:30 ਵਜੇ ਮਾਲ ਨੂੰ ਵੰਡਾ ਛੰਡਾ ਕਰਕੇ ਨਾ ਅਤੇ ਮਾਲ ਲੈਣ ਅੰਦਰ ਫਾਰਮ ਦੇ ਵਿੱਚ। ਅੱਛਾ ਜੀ। ਅਤੇ ਉੱਥੇ ਜਾ ਕੇ ਮੈਨੂੰ ਪੱਠੇ ਛੱਠੇ ਪਾਉਣੇ ਆ, ਚੁਆਈ ਛੁਆਈ ਕਰਨੀ ਹੈ, ਚੁਆਈ ਤੋਂ ਬਾਅਦ ਮੁੜ ਕੇ ਮਾਲ ਨੂੰ ਅੰਦਰ ਵਰਾਂਡੇ ਕਰ ਲੈਣਾ ਅਤੇ ਦਿਨੇ ਫਿਰ ਇਸ ਤਰੀਕੇ ਨਾਲ ਬਾਹਰ ਆਉਣਾ। ਅੱਛਾ ਜੀ। ਤੁਹਾਡੀ ਜੀ ਗਰਮੀਆਂ ਨੂੰ ਕੀ ਰੂਟੀਨ ਹੁੰਦੀ ਹੈ ਜੀ? ਗਰਮੀ ਸਾਡੀ ਰੂਟੀਨ ਇਹ ਹੁੰਦੀ ਹੈ ਵੀ ਸੁਬਾਹ ਮਾਲ ਚੌਕ ਅਤੇ ਮਾਲ ਨੇ ਵਾੜਿਆਂ 'ਚ ਆ ਜਾਣਾ, ਇੱਥੇ ਮਾਲ ਨੇ ਤਕਰੀਬਨ 9-9:30 ਵਜੇ ਤੱਕ ਰਹਿਣਾ ਵਾੜਿਆਂ 'ਚ, ਫਿਰ ਅਸਾਂ ਨਾਲ ਤਲਾਬ ਬਣਿਆ ਆਪਣਾ। ਧੁੱਪ ਤੇਜ਼ ਹੁੰਦੀ ਹੈ ਜੀ? ਜੇ ਧੁੱਪ ਤੇਜ਼ ਹੁੰਦੀ ਤਾਂ ਬਾਹਰ ਮੈਂ ਤਲਾਅ 'ਚ ਆਣੀ ਆ। ਹਾਂਜੀ। ਇੱਥੇ ਮਾਲ ਨੇ ਸਾਰੀ ਗਰਮੀ ਨਹਾਈ ਜਾਣਾ, ਤਲਾਬ ਦਾ ਸਾਡਾ ਸਿਸਟਮ ਇਹ ਹੈ ਟਰਪੈਨ ਲੱਗੀ ਆ, ਰੋਜ਼ ਅਸੀਂ ਪਾਣੀ ਚੇਂਜ ਕਰਨਾ। ਅੱਛਾ ਜੀ। ਜਿਹੜਾ ਗੰਦਾ ਪਾਣੀ ਸ਼ਾਮੀ ਕੱਢਣਾ, ਤਾਜ਼ਾ ਪਾਣੀ ਪਾ ਕੇ ਮਾਲ ਵਿੱਚ ਭਰਨਾ। ਇਹ ਫਿਰ ਪੂਰਾ ਦੁਪਹਿਰਾ ਤਲਾਜ ਕੱਟਣਾ ਜੀ? ਹਾਂਜੀ, ਪੂਰਾ ਦੁਪਹਿਰਾ ਮਾਲ ਨੇ ਤਲਾਜ ਕੱਟਣਾ। ਹਾਂਜੀ। ਤਕਰੀਬਨ 1:30 ਵਜੇ 2 ਵੰਡਾ ਛੰਡਾ ਹੋਣਾ ਅਤੇ ਮਾਲ ਨੇ ਅੰਦਰ ਫਾਰਮ ਜਾਣਾ। ਉਸੇ ਤਰ੍ਹਾਂ ਸੇਮ ਜਿਸ ਤਰ੍ਹਾਂ ਤੁਸੀਂ ਹੁਣ ਲੈ ਕੇ ਜਾਂਦੇ ਜੀ? ਲੈ ਕੇ ਜਾਂਦੇ, ਫਿਰ ਰਾਤੀ ਮਾਲ ਨੇ ਫਿਰ ਬਾਹਰ ਵਾੜਿਆ ਜਾਣਾ, ਹਵਾ ਹਰੇ ਬੈਠੀ ਰਹਿਣਾ। ਅੱਛਾ ਭਾਅ ਜੀ, ਤੁਸੀਂ ਮੈਂ ਦੇਖਿਆ ਜੀ ਇਹ ਟੋਕਾ ਵੀ ਲਾਇਆ ਜੀ ਤੁਸੀਂ 4 ਛੁਰੀਆਂ ਵਾਲਾ ਜੀ, ਅਤੇ ਤੁਸੀਂ ਸਬਜ਼ ਪੱਠੇ ਹੀ ਇਸਤੇਮਾਲ ਕਰਦੇ ਹਾਂ ਜੀ? ਹਾਂਜੀ, ਅਸੀਂ ਇਹ ਆਪਣਾ ਸਰਦੀ ਨੂੰ ਬਰਸਣ ਅਤੇ ਕਮਾਦ, ਗਰਮੀ ਨੂੰ ਚਰੀ ਅਤੇ ਗਾਚਾ। ਅਤੇ ਸਾਇਲਜ ਵਗੈਰਾ ਜੀ? ਸਾਇਲਜ ਨਹੀਂ ਅਸੀਂ ਕਦੀ ਪਾਇਆ, ਸਾਇਲਜ ਮੱਝਾਂ ਦੇ ਕਾਮਯਾਬ ਨੇਗਾ, ਗਾਈਆਂ ਦੇ ਕਾਮਯਾਬ ਆ। ਅੱਛਾ ਜੀ। ਇਹ ਸਾਡੇ ਫੈਸਲਾਬਾਦ ਦਾ ਪਾਣੀ ਤਾਂ ਅੱਗੇ ਬੜਾ ਬਾਦਲ ਖੋਰਾ, ਉਹ ਸਾਇਲਜ ਨਾ ਮੈਂ ਮੋਟੀਆਂ ਬਹੁਤ ਹੁੰਦੀਆਂ, ਫਿਰ ਦੁੱਧ ਨਹੀਂ ਮੈਂ ਕਰਦੀਆਂ ਸਰਨਾ। ਅੱਛਾ ਜੀ। ਅਤੇ ਚੱਡੇ ਜਦੋਂ ਮੈਂ ਸੂਣੀਆਂ ਚੱਡੇ ਵੀ ਨਹੀਂ ਬਣਾਉਣੀਆਂ। ਹਾਂਜੀ। ਅਤੇ ਉਹ ਨਹੀਂ ਕੰਮ ਸਾਇਲਜ ਵਾਲਾ, ਗਾਂ ਤਾਂ ਕਾਮਯਾਬ ਆ ਸਾਇਲਜ। ਅੱਛਾ ਜੀ। ਹਾਂਜੀ, ਮੱਝ ਨੂੰ ਖਰਾਬ ਕਰਦਾ, ਸਾੜੂ ਮੈਂ ਬਹੁਤ ਕਰਦੀ ਉਹਦੇ ਨਾਲ, ਥਣ ਬਹੁਤ ਖਰਾਬ ਕਰਦੀ ਹਾਂ, ਅਤੇ ਅਸੀਂ ਪੱਠੇ ਹੀ ਪਾਉਂਦੇ ਹਾਂ, ਮੁਰੱਬਾ ਸਾਡੇ ਕੋਲ ਬਾਈ ਹੈ ਉਹ ਮਾਲ ਨਹੀਂ ਖਾਣੀ। ਅਤੇ ਭਾਅ ਜੀ, ਮੱਝਾਂ ਤੁਹਾਡੇ ਕੋਲ ਜੀ ਇਹ ਕਿਹੜੀ ਨਸਲ ਦੀਆਂ ਜੀ ਸਾਰੀਆਂ?
ਕੱਦ ਛੋਟਾ ਰੱਖਦੀ ਹੈ ਮੈਂ। ਅੱਛਾ ਭਾਅ ਜੀ, ਕੰਪੀਟੀਸ਼ਨ ਦੇ ਜਦੋਂ ਕੰਪੀਟੀਸ਼ਨ 'ਚ ਹਿੱਸਾ ਲੈਂਦੇ ਆ ਉਦੋਂ ਤਾਂ ਸਪੈਸ਼ਲੀ ਤਿਆਰੀ ਕਰਦੇ ਆ, ਅਤੇ ਆਮ ਜੀ ਗਵਾਲ ਐਵਰੇਜ ਤੁਹਾਡੀ ਕਿੰਨੀ ਹੈ ਜੀ? ਆਮ ਮਾਸ਼ਾਅੱਲਾ ਅਲਹਮਦੁਲਿਲਾ ਜਿਹੜੀਆਂ ਮੱਝਾਂ ਨਾ ਇਹ ਚੰਗਾ ਵੰਡ ਛੰਡ ਖਾਂਦੀਆਂ, ਜਦੋਂ 20 ਸਿਰ 22 ਸਿਰ 18 ਸਿਰ ਤੋਂ ਰੂਟੀਨ ਨਾ ਕਰਦੀਆਂ ਸਾਡੀਆਂ ਪਹਿਲਾਂ ਜਿਹੜੀਆਂ ਮਹੀਂ ਨਾ ਆਪਣੇ ਘਰ ਦੀਆਂ, ਹਾਂਜੀ ਉਹ ਮਹੀਆਂ ਤਕਰੀਬਨ 14-15 ਗਵਾਲ 'ਚ ਫਿਰ ਕੇ ਮਹੀਂ ਕਰਦੀਆਂ। ਮਾਸ਼ਾਅੱਲਾ, ਹਾਂਜੀ, ਅਤੇ ਜੇ ਉਹਨਾਂ ਮਹੀਂ ਦੀ ਸਪੈਸ਼ਲ ਸਾਂਭ ਕਰੀਏ ਪਹਿਲਾਂ ਨਾ ਮਹੀਂ 18-18 ਸਿਰ ਤੋਂ ਕਰ ਦਿੰਦੀ ਹਾਂ। ਯਾਨੀ 15-18 ਐਵਰੇਜ ਆ ਜਾਂਦੀ ਹੈ ਜੀ? ਆ ਜਾਂਦੀ, ਕਰਦੀਆਂ ਜੀ ਮਹੀਂ ਆਸਾਨੀ ਨਾਲ ਕਰਦੀਆਂ। ਅਤੇ ਇਹ ਗਾਈਆਂ ਕਿਹੜੀ ਨਸਲ ਦੀਆਂ ਜੀ ਤੁਹਾਡੇ ਕੋਲ ਜੀ? ਇਹ ਗਾਈਆਂ ਵੀ ਕਰਾਸ ਹੀ ਹੈ, ਗਾਈਆਂ ਦਾ ਸਾਨੂੰ ਸ਼ੌਕ ਵੀ ਕੋਈ ਨਹੀਂ ਐਡਾ। ਅੱਛਾ ਜੀ, ਇਹ 3-4 ਗਾਈਆਂ ਰੱਖਦੇ ਕਰਾਸ ਹੀ। ਅੱਛਾ ਜੀ, ਹਾਂਜੀ, ਬਰੈਤੀ ਬਰੂਤੀ ਗਾਂ ਦਾ ਕੋਈ ਕੰਮ ਨਹੀਂ। ਅਤੇ ਤੁਸੀਂ ਘਰ ਪੀਣ ਵਾਸਤੇ ਜੀ ਮੱਝ ਦਾ ਦੁੱਧ ਇਸਤੇਮਾਲ ਕਰਦੇ, ਗਾਏ ਦਾ ਜੀ? ਮੱਝ ਦਾ ਜੀ, ਮੱਝ ਦਾ ਇਸਤੇਮਾਲ ਕਰਦੇ। ਅਤੇ ਇਹ ਗਾਂ ਦੀ ਕਿੰਨੀ ਐਵਰੇਜ ਹੈ ਜੀ ਇਹਦੀ ਜਿਹੜੀ ਤੁਹਾਡੇ ਕੋਲ ਹੈ ਜੀ? ਇਹ ਜਿਹੜੀਆਂ ਗਾਈਆਂ ਕਰਾਸ ਹੈ ਨਾ, ਇਹ ਵੀ ਗਾਈਆਂ ਕੋਈ 23-24 ਲੀਟਰ ਨਾ ਦੁੱਧ ਕਰ ਲੈਂਦੀਆਂ। ਅੱਛਾ ਜੀ, ਹਾਂਜੀ। ਅਤੇ ਬਕਾਇਆ ਮੱਝਾਂ ਮਾਸ਼ਾਅੱਲਾ ਸਾਰੀਆਂ ਜਿਹੜੀਆਂ ਚੰਗੀਆਂ ਮੈਂ ਦੁੱਧ ਚੰਗਾ ਕਰ ਲੈਂਦੀ ਹਾਂ। ਅਤੇ ਭਾਅ ਜੀ, ਤੁਸੀਂ ਆਪਣੇ ਇਹਨਾਂ ਮੱਝਾਂ ਦੀ ਜੀ ਵੈਕਸੀਨੇਸ਼ਨ ਕਦੋਂ ਕਰਦੇ ਹਾਂ ਜੀ? ਵੈਕਸੀਨੇਸ਼ਨ ਅਸੀਂ ਮੂੰਹ ਖੁਰ ਦੀ ਸਾਲ ਬਾਅਦ ਕਰਦੇ ਹਾਂ, ਤਕਰੀਬਨ ਇੱਕ ਵਾਰੀ ਕਰਦੇ ਹਾਂ ਜੀ। ਇੱਕ ਦਫ਼ਾ ਇੰਪੋਰਟਡ ਵੈਕਸੀਨ ਲਿਆ ਕਰਨੀ ਹੈ, 12ਵੇਂ ਮਹੀਨੇ ਕਰ ਦੇਣੀ ਅਸੀਂ ਸਾਰੇ ਮਾਲ ਨੂੰ। ਅੱਛਾ, ਉਹ ਗੌਰਮੈਂਟ ਦੇ ਲਾਈਫ ਸਟਾਕ ਦੇ ਬੰਦੇ ਕਰਕੇ ਜਾਂਦੇ, ਤੁਸੀਂ ਆਪਣੇ ਖਰਚੇ 'ਤੇ ਕਰਦੇ ਹਾਂ ਜੀ? ਲਾਈਫ ਸਟਾਕ ਦੇ ਬੰਦੇ ਸਾਨੂੰ ਕਹਿੰਦੇ ਬੈਲ ਵੈਕਸੀਨ ਕਰਦੇ ਹਾਂ, ਅਸੀਂ ਇੰਪੋਰਟਡ ਵੈਕਸੀਨ ਆਪਣੀ ਲੈ ਕੇ ਆਉਂਦੇ ਹਾਂ, ਉਹ ਲਿਆ ਕੇ ਕਰੀਦੀ ਹੈ, ਉਹਦੀ ਤਸੱਲੀ ਰਹਿੰਦੀ ਹੈ, ਉਹ 'ਚ ਕੋਈ ਅਲਹਮਦੁਲਿਲਾ ਬਿਮਾਰੀ ਸ਼ਮਾਰੀ ਕੋਈ ਨਹੀਂ ਆਉਂਦੀ। ਇਸੇ ਤਰ੍ਹਾਂ ਜਿਹੜੀ ਗਲਘੋਟੂ ਦੀ ਹੈ, ਸਾਲ ਦੀ ਅਸੀਂ ਉਹ ਕਰਦੇ ਹਾਂ। ਅੱਛਾ ਜੀ, ਹਾਂਜੀ। ਅੱਛਾ, ਸਾਲ ਦੇ ਵਿੱਚ 2 ਵੈਕਸੀਨਾਂ ਕਰਦੇ ਹਾਂ ਤੁਸੀਂ ਜੀ? 2 ਵੈਕਸੀਨ। ਹਾਂਜੀ। ਅਤੇ ਇਹ ਮੱਝਾਂ ਨੂੰ ਜਿਹੜੇ ਟੋਕਨ ਲਾਏ ਆ ਜੀ, ਇਹ ਮਹਿਕਮਾ ਲਾਈਫ ਸਟਾਈਲ ਨੇ ਲਾਏ ਜੀ? ਇਹ ਮਹਿਕਮਾ ਲਾਈਫ ਸਟਾਈਲ ਨੇ ਲਾਏ ਜੀ। ਅੱਛਾ ਜੀ, ਇਹ ਪੱਤੋ ਕੀ ਤਾਂ ਮਹੀਂ ਜਾ ਕੇ ਚੁਆਈ ਸ਼ੁਈ ਕਰਦੀ ਹੈ ਨਾ, ਹਾਂਜੀ, ਆਪਣਾ ਗੌਰਮੈਂਟ ਦੇ ਕਾਗਜ਼ਾਂ ਫਾਰਮ ਰਜਿਸਟਰ ਹੈ, ਉਹ ਮਹੀਂ ਨੂੰ ਆ ਕੇ ਆਪਣਾ ਦਵਾਈ ਸ਼ੁਆਈ ਪਿਲਾ ਦਿੰਦੇ ਪੇਟ ਦੇ ਕੀੜਿਆਂ ਦੀ, ਅਤੇ ਵੈਕਸੀਨ ਵੀ ਸਾਨੂੰ ਕਹਿੰਦੇ ਕਰਾ ਲਓ, ਸਾਡੀ ਮਰਜ਼ੀ ਕਰਾ ਲਈਏ, ਨਹੀਂ ਤਾਂ ਅਸੀਂ ਇੰਪੋਰਟਡ ਆਪਣੀ ਲਿਆ ਕਰਦੇ ਹਾਂ। ਠੀਕ ਹੋ ਗਿਆ, ਅਤੇ ਉਹ ਤਦ ਲਾ ਗਿਆ ਨੰਬਰ ਇਹ। ਅਤੇ ਭਾਅ ਜੀ, ਜਿਹੜੀ ਹੈ ਬਰੀਡਿੰਗ ਜੀ, ਇਹ ਤੁਸੀਂ ਨੈਚੁਰਲ ਕਰਦੇ ਹਾਂ ਸਾਨ ਦੇ ਨਾਲ ਜਾਂ ਕਿ ਆਰਟੀਫਿਸ਼ਲ ਕਰਵਾਉਂਦੇ ਹਾਂ ਜੀ? ਸਾਨ ਦੇ ਨਾਲ ਜੀ, ਸਾਨ ਅਸੀਂ ਆਪਣਾ ਰੱਖਿਆ। ਅੱਛਾ ਜੀ, ਆਪਣਾ ਘਰ ਦਾ ਸਾਨ, ਚੰਗੀਆਂ ਮਹੀਂ ਦਾ ਚੰਗੇ ਸਾਨੂੰ ਸਾਨ ਦੀ ਪਿੱਛੋਂ 10 ਪਵੇ, ਉਹ ਵੀ ਲਿਆ ਕੇ ਮਹੀਆਂ ਸਾਨ ਤੋਂ ਕਰਵਾਉਂਦੇ ਅਸੀਂ। 20 ਸ਼ੀ ਦਾ ਕੰਮ ਕੋਈ ਨਹੀਂ ਅੱਜ ਤੱਕ ਨਹੀਂ ਇਸਤੇਮਾਲ ਕੀਤਾ ਜੀ? ਨਹੀਂ, ਕਿਤੇ ਸ਼ਾਦੋ ਨਾਦਰ ਕੋਈ ਮੈਂ ਨਾ ਖੜੀ ਹੋਵੇ, ਰਖਾ ਵੀ ਲਈਦਾ ਵੀ। ਅੱਛਾ ਜੀ, ਹਾਂਜੀ, ਜਿਹੜਾ ਕਿ ਜ਼ਿਆਦਾ ਸਾਨ ਨਾ, ਲੇਕਿਨ ਪਹਿਲੀ ਤਰਜੀਹ ਤੁਹਾਡੀ ਇਹੋ ਹੀ ਹੁੰਦੀ ਹੈ ਜੀ? ਹਾਂ, ਸਾਨ ਨਾ ਮੈਂ ਕਰਾਸ। ਅੱਛਾ ਭਾਅ ਜੀ, ਪੱਠਿਆਂ ਤੋਂ ਇਲਾਵਾ ਜੀ, ਜਿਸ ਤਰ੍ਹਾਂ ਕਿ ਵੰਡਾ, ਖਲ ਵਗੈਰਾ ਜੀ, ਤੁਸੀਂ ਹੁਣ ਕਿਹੜੀ ਚੀਜ਼ ਇਸਤੇਮਾਲ ਕਰਦੇ ਹਾਂ ਜੀ? ਅਤੇ ਪਹਿਲਾਂ ਤੁਹਾਡੇ ਵਡੇਰੇ ਕੀ ਕਰਦੇ ਸੀਗੇ ਜੀ, ਹੁਣ ਕਿਹੜੀ ਤਬਦੀਲੀ ਆਈ ਜੀ? ਪਹਿਲਾਂ ਤਾਂ ਤਬਦੀਲੀ ਇਹ ਸੀ ਜੀ, ਖਲ ਬਨੋਲਾ ਸੀ ਅਤੇ ਚੋਕਰ ਸੀ, ਬੰਦੇ ਮਾਲ ਨੂੰ ਇਹ ਪਾਉਂਦੇ ਸੀ, ਅਤੇ ਮਹੀਆਂ ਖਲ ਬਨੋਲੇ ਦੀ 1 ਨੰਬਰ ਖਲ ਆਉਂਦੀ ਸੀ, ਮਹੀਂ ਖਾਣੀ ਵੀ ਚੰਗੀ ਸੀ। ਤੁਸੀਂ ਇਹੋ ਹੀ ਇਸਤੇਮਾਲ ਕਰਦੇ ਸੀ ਜੀ? ਅਸੀਂ ਪਹਿਲਾਂ ਇਹੀ ਇਸਤੇਮਾਲ ਕਰਦੇ ਸੀ, ਫਿਰ ਇਹ ਮਿਕਸਿੰਗ ਦੀ ਖਲ ਆਉਣ ਲੱਗ ਪਈ, ਮਹੀਆਂ ਖਾਣੀਆਂ ਕੋਈ ਨਹੀਂ। ਹੁਣ ਸਾਡੇ ਫੈਸਲਾਬਾਦ ਦੇ ਵਿੱਚ ਵੰਡਾ ਇੱਕ ਚੱਲਦਾ ਮੰਮਣੀ। ਅੱਛਾ ਜੀ, ਅੱਧੀ ਕਣਕ ਹੁੰਦੀ ਹੈ, ਅੱਧੀ ਕਰਾਚੀ ਦੀ ਮਿਕਸ, ਉਹਦੇ ਵਿੱਚ ਹਾਲੋਂ ਸੇਂਜੀ ਯਾਰਾ ਵਗੈਰਾ ਨਾ, ਬੜਾ ਸਿਸਟਮ ਰਲਿਆ ਹੁੰਦਾ, ਉਹਨੂੰ ਬਣਾ ਕੇ ਦਲਾ ਕੇ ਕਹਿੰਦੇ ਮੰਮਣੀ, ਸਾਡੇ ਉਹ ਇਸਤੇਮਾਲ ਕਰਦੇ ਹੈ। ਜੈ ਇੱਕ ਮਾਵਾਂ ਦਾ ਕਰਾ, ਮੂੰਗੀ ਦਾ ਕਰਾ, ਉਹ ਇਸਤੇਮਾਲ ਕਰਦੇ ਹਾਂ। ਤੁਸੀਂ ਆਪ ਤਿਆਰ ਕਰਦੇ ਹਾਂ ਜੀ? ਮੰਮਣੀ ਜਿਹੜੀ ਉਹ ਆਪ ਤਿਆਰ ਕਰਾਈ ਦੀ ਹੈ। ਅੱਛਾ ਜੀ, ਅਤੇ ਜਿਹੜਾ ਮਾਵਾਂ ਦਾ ਕਰਾ ਉਹ ਲੈ ਲਈਦਾ ਉੱਥੋਂ, ਮਿਲ ਜਾਂਦਾ ਆਮ। ਅੱਛਾ ਜੀ, ਹਾਂਜੀ, ਅਤੇ ਇਹ ਤੁਸੀਂ ਦਿੰਦੇ ਹਾਂ ਜੀ? ਅਸੀਂ ਇਹ ਪਾਈਦਾ ਮਾਲ ਨੂੰ। ਇਹ ਜਿਹੜਾ ਤੁਸੀਂ ਦੱਸਿਆ ਕਿ ਦੁਪਹਿਰ ਦਾ ਟਾਈਮ ਹੁੰਦਾ ਸਾਡਾ ਵੰਡੇ ਦਾ, ਦੁਪਹਿਰ ਨੂੰ ਤੁਸੀਂ ਇਹ ਇਸਤੇਮਾਲ ਕਰਦੇ ਜੀ? ਹਾਂਜੀ, ਪਹਿਲਾਂ ਜਦੋਂ ਮਹੀਆਂ ਵਾੜੇ 'ਚੋਂ ਜਾਣੀਆਂ ਪਹਿਲਾਂ ਵੰਡਾ ਖਾਣਾ ਮਹੀਨੇ, ਉਹ ਤੋਂ ਬਾਅਦ ਪੱਠੇ। ਵੰਡਾ ਦਿਨ 'ਚ ਇੱਕ ਟਾਈਮ ਇਸਤੇਮਾਲ ਕਰਦੇ ਹਾਂ ਜੀ? ਹਾਂਜੀ, ਸੁਬਾਹ ਨੂੰ ਵੀ, ਸ਼ਾਮ ਨੂੰ ਵੀ, ਨਹੀਂ, ਦੋ ਟਾਈਮ। ਅੱਛਾ, ਦੋ ਟਾਈਮ ਇਸਤੇਮਾਲ ਕਰਦੇ। ਸੁਬਾਹ ਉੱਠਦੇ ਆ ਸਭ ਤੋਂ ਪਹਿਲੇ ਵੰਡਾ ਦਿੰਦੇ, ਅਤੇ ਮੁੜ ਕੇ ਦੁਪਹਿਰ ਨੂੰ 2 ਵਜੇ। ਜੀ ਜੀ, ਇੱਕ ਮੱਝ ਨੂੰ ਜੀ ਦੋਵਾਂ ਟਾਈਮਾਂ ਦਾ ਕਿੰਨਾ ਵੰਡਾ ਦਿੰਦੇ ਜੀ ਤੁਸੀਂ ਜੀ? ਇੱਕ ਮੱਝ ਨੂੰ ਤਕਰੀਬਨ 1 ਟਾਈਮ ਦਾ 3.5-3.5 ਕਿਲੋ, 4 ਕਿਲੋ ਤੱਕ। ਅਤੇ ਭਾਅ ਜੀ, ਹੁਣ ਤੁਸੀਂ ਮੱਝਾਂ ਮੁੱਲ ਵੀ ਲੈ ਕੇ ਆਉਂਦੇ ਆ ਜਾ ਕੇ, ਉਹ ਆਪਣੀਆਂ ਨਸਲ ਚਲਾ ਰਹੇ ਹਾਂ ਜੀ? ਤਕਰੀਬਨ ਨਸਲ ਵੀ ਜ਼ਿਆਦਾ ਚਲਾ ਰਹੇ ਹਾਂ, ਚੰਗੀ ਮਹਿੰਦੀ 10 ਕਿਤੇ ਪਵੇ ਅਤੇ ਮੁੱਲ ਮੈਂ ਲੈ ਲੈਂਦੇ। ਅੱਛਾ ਜੀ, ਹਾਂਜੀ, ਲੇਕਿਨ ਜ਼ਿਆਦਾਤਰ ਤੁਸੀਂ ਆਪਣੀ ਜਿਹੜੀ ਘਰ ਦੀ ਬਰੀਡ ਹੈ ਅਸੀਂ ਉਹੀ ਤਿਆਰ ਕਰ ਰਹੇ ਜ਼ਿਆਦਾ। ਸਹੀ ਜੀ, ਅਤੇ ਬਾਕੀ ਸਾਨੂੰ ਕੋਈ ਮੈਂ ਚੰਗੀ ਲੱਭੇ ਲੈ ਵੀ ਲੈਂਦੇ ਹਾਂ। ਅਤੇ ਦੂਸਰੀ ਗੱਲ ਇਹ ਹੈ, ਅੱਛਾ ਭਾਅ ਜੀ, ਘਰ ਦੀ ਤਿਆਰ ਕਰਦਿਆਂ ਹੋਇਆਂ ਜੀ, ਜਿਹੜੀ ਕੱਟੀ ਆ ਜੀ, ਇਹ ਝੋਟੀ ਬਣਦੀ ਆ ਜੀ, ਇਹ ਕਿੰਨੀ ਉਮਰ ਦੀ ਹੁੰਦੀ ਹੈ ਜਦੋਂ ਨਾ ਕਰਾਸ ਕਰਾਉਣੀ ਚਾਹੀਦੀ ਆ ਅਤੇ ਅੱਛੇ ਰਿਜ਼ਲਟ ਮਿਲਦੇ ਆ? ਅਸੀਂ ਕੱਟੀਆਂ 2 ਚੰਗਾ ਛੱਡਦੇ ਜੀ, ਤਕਰੀਬਨ 2 ਥਣ ਕੱਟੀ ਨੂੰ 2 ਛੱਡੀ ਦੇ ਅਸੀਂ, ਅਤੇ 2.5 ਸਾਲਾਂ ਤੋਂ ਬਾਅਦ ਜਾਂ ਕੱਟੀ ਨੂੰ ਕਰਾਸ ਕਰਾਉਣਾ ਅਸੀਂ, ਕਦ ਸ਼ਾਇਦ ਚੰਗਾ ਕਰ ਜਾਵੇ ਫਿਰ ਕੱਟੀ ਕਰਾਸ ਕਰਾਉਣੀ। ਅੱਛਾ ਜੀ, ਹਾਂਜੀ, ਅਤੇ ਫਿਰ ਕੱਟੀ ਮਾਸ਼ਾਅੱਲਾ ਬਣਦੀ ਵੀ ਚੰਗੀ ਹੈ, ਜਦੋਂ ਕੱਟੀਆਂ ਨੂੰ ਪਹਿਲਾਂ 2 ਮਝੇਕਾ ਲੱਗ ਜਾਂਦਾ, ਫਿਰ ਉਹ ਰਹਿੰਦੀਆਂ ਵੀ ਛੋਟੀਆਂ ਦੇ ਕੋਲ ਨਹੀਂ, ਐਡੀ ਖਾਸ ਨਹੀਂ ਬਣਦੀ ਉਹ। ਅੱਛਾ, ਤੁਸੀਂ ਫਲ ਨੂੰ ਜੀ ਦੁੱਧ
ਅਸੀਂ ਤਕਰੀਬਨ ਫੜ ਨੂੰ 2 ਮਹੀਨੇ 2 ਥਣ ਦੇਣੇ ਪਹਿਲਾਂ। ਅੱਛਾ ਜੀ। ਅਤੇ ਬਕਾਇਆ ਬਾਅਦ 'ਚ 1 ਥਣ ਤੋਂ ਕਰ ਦੇਣਾ ਫਿਰ, ਅਤੇ ਨਾਲ ਦੁਪਹਿਰ ਨੂੰ ਫਲਾਂ ਨੂੰ ਥੋੜ੍ਹਾ ਜਿਹਾ ਤੇਲ ਵਿੱਚ ਲੱਸੀ ਪਾ ਕੇ ਉਹ ਵੀ ਦੁਪਹਿਰ ਨੂੰ ਦੇਣਾ। ਉਹਦੇ ਨਾਲ ਫਲਾਂ 'ਚ ਸ਼ੈਨਕ ਬੜੀ ਲੈਂਦੀ, ਕੀੜੀਆਂ ਛੀੜੀਆਂ ਪੀੜੀਆਂ ਟੀਕੇ ਛੀਕੇ ਲਵਾ ਕੇ ਜੂਆਂ ਜਾਣ ਵਾਲੇ ਚੰਗੇ ਫਲ ਉਹਨੇ ਤੁਰਦੇ ਹੈ। ਅੱਛਾ, ਫਲ ਨੂੰ ਕਿੰਨਾ ਚਿਰ ਤੱਕ ਦੁੱਧ ਦਿੰਦੇ ਰਹਿੰਦੇ ਫਿਰ 1 ਥਣ ਜੀ? ਤਕਰੀਬਨ ਕੋਈ 4-5 ਮਹੀਨੇ ਤੱਕ। 4-5 ਮਹੀਨੇ ਦੀ ਉਮਰ ਤੱਕ ਜੀ ਦੇਈ ਜਾਣਾ। ਅਤੇ ਬਾਜੀ ਤੂੰ ਗਰੋਥ ਕਰਾ ਚੰਗੀ ਕੱਢ ਕੇ ਕਰੀ, ਬਹੁਤ ਉਹਨਾਂ ਦਾ ਮਸਲਾ ਹੀ ਹੁੰਦਾ 3-4 ਮਹੀਨੇ। ਜਦੋਂ 3-4 ਮਹੀਨੇ ਤੋਂ ਫਲ ਬਾਹਰ ਨਿਕਲ ਗਿਆ ਨਾ, ਫਿਰ ਲੈ ਜੇ ਤੁਰ ਪੈਂਦਾ ਚੰਗਾ, ਫਿਰ ਮਸਲਾ ਕੋਈ ਨਹੀਂ ਅੱਡਾ, ਫਿਰ ਪੱਠੇ ਵੀ ਖਾਣ ਲੱਗ ਪੈਂਦਾ, ਵੰਡਾ ਛੰਡਾ ਵੀ ਖਾਣ ਲੱਗ ਪੈਂਦਾ, ਫਿਰ ਮਸਲਾ ਕੋਈ ਨਹੀਂ। ਅੱਛਾ ਭਾਅ ਜੀ, ਤੁਸੀਂ ਮੱਝਾਂ ਦੇ ਵਪਾਰੀ ਵੀ ਹੋ ਅਤੇ ਸ਼ਿਕਾਰੀ ਵੀ ਹੋ, ਜਦੋਂ ਮੱਝ ਲੈਣ ਜਾਂਦੇ ਆ ਜੀ, ਅਤੇ ਤੁਸੀਂ ਮੱਝ ਨੂੰ ਕਿਹੜੀ ਨਿਗਾਹ ਨਾਲ ਵੇਂਦੇ ਆ, ਕਿਹੜੀਆਂ ਕਿਹੜੀਆਂ ਚੀਜ਼ਾਂ ਵੇਖਣ ਵਾਲੀਆਂ ਪਰਖਣ ਵਾਲੀਆਂ ਹੁੰਦੀਆਂ ਜੀ? ਕਿਉਂਕਿ ਤੁਸੀਂ ਲਿਆ ਕੇ ਕਾਰੋਬਾਰ ਵੀ ਕਰਨਾ ਇੱਕ, ਅਤੇ ਚੰਗਾ ਅਸੀਂ ਨਾ ਮੱਝਾਂ ਦੇ ਵਪਾਰੀ ਕੋਈ ਨਹੀਂ, ਅਸੀਂ ਮੱਝਾਂ ਦੇ ਸ਼ੌਕੀਨ ਹੀ ਹਾਂ। ਅੱਛਾ ਜੀ। ਹਾਂ, ਵਪਾਰਕ ਦੀ ਵੇਚੀ ਵੂਚੀ ਨਹੀਂ ਮੈਂ। ਅਤੇ ਜਦੋਂ ਲੈਣ ਜਾਂਦੇ ਜੀ, ਉਦੋਂ ਤੁਸੀਂ ਕਿਹੜੀਆਂ ਚੀਜ਼ਾਂ ਰੱਖ ਕੇ ਲੈਂਦੇ ਆ ਜੀ? ਉਦੋਂ ਚੀਜ਼ਾਂ ਹੀ ਦੇਖਣਾ, ਮੈਂ ਤਾਂ ਕੱਦ ਦੇਖਣਾ, ਥਣ ਚੱਡਾ ਦੇਖਣਾ, ਨਸਲ ਮੈਂ ਬਰੀਕ ਬਰੂਕ ਚੰਗੀ ਹੋਵੇ, ਅਤੇ ਕੰਨੀ ਛੰਨੀ ਮੈਂ ਉਹਨੂੰ ਚੰਗੀ, ਅੱਖਾਂ ਚੰਗੀਆਂ, ਸਿਰ ਸੁਰ ਚੰਗਾ ਹੋਵੇ, ਠੀਕ ਹੋਵੇ, ਇਹ ਕੁਛ ਦੇਖਣਾ ਬਸ, ਗਾਹ ਵੀ ਬੰਦੇ ਦੀ ਮੁਕਦਰ। ਹਾਂਜੀ ਹਾਂਜੀ। ਜਿਹੜੀ ਵਾਈਬਾਦੀ ਹੁੰਦੀ ਹੈ ਜੀ, ਜੀ ਇਹਦੇ ਨਾਲ ਵੀ ਜਾਨਵਰ ਬੜੇ ਮੁਤਾਸਰ ਹੁੰਦੇ ਆ। ਵਾਈਬਾਦੀ ਜ਼ਿਆਦਾ ਵੱਧਦੀ ਜਾਵੇ ਅਤੇ ਚੱਡੇ ਨੂੰ ਵੀ ਅਟੈਕ ਕਰ ਦਿੰਦੀ ਆ, ਥਣਾਂ ਤੱਕ ਚਲ ਜਾਂਦਾ, ਇੱਥੋਂ ਤੱਕ ਕਿ ਥਣ ਬੰਦ ਤੱਕ ਹੋ ਜਾਂਦੇ ਆ। ਅਤੇ ਇਹ ਜਿਹੜੀ ਵਾਈਬਾਦੀ ਆ, ਇਹ ਕਿੱਡਾ ਕੁ ਸੀਰੀਅਸ ਮਸਲਾ, ਇਹਦੇ ਕੋਲੋਂ ਬਚਣਾ ਸੌਖਾ ਵਾ ਕਿ ਆਸਾਨੀ ਨਾਲ ਹੀ ਬਚਿਆ ਜਾ ਸਕਦਾ, ਕਿਹੜੇ ਮਰਹਲ 'ਤੇ ਕਿਸ ਤਰ੍ਹਾਂ ਇਹਦੇ ਨਾਲ ਨਿਪਟਣਾ ਚਾਹੀਦਾ ਜੀ? ਇਹਦੇ ਨਾਲ ਮੇਰਾ, ਅਸੀਂ ਤਾਂ ਤਕਰੀਬਨ ਸਾਡੀ ਰੂਟੀਨ ਬਣ ਗਈ ਵੀ 8 ਦਿਨਾਂ 'ਚ 2 ਦਫ਼ਾ ਅਸੀਂ ਕਾੜੇ ਦਿੰਦੇ ਮੈਨੂੰ ਪਕਾ ਕੇ ਮਿਰਚਾਂ ਦੇ। ਅੱਛਾ ਜੀ। ਮਿਰਚਾਂ, ਜੀਰੀ, ਹਾਲੋ, ਮੇਥੇ, ਸਾਡੇ ਫੈਸਲਾਬਾਦ 'ਚ ਰੂਟੀਨ ਹੈ ਇਹ। ਜ਼ਿਆਦਾ ਨਾ ਜਦੋਂ ਬਾਹਰ ਕਿਸੇ ਨੂੰ ਦੱਸੀਏ ਨਾ, ਯਾਰ ਤੁਸੀਂ ਮਿਰਚਾਂ ਜੀਰੀ ਦਿਓ ਮੱਝਾਂ ਨੂੰ, ਉਹ ਕਹਿੰਦੇ ਯਾਰ ਮੱਝਾਂ ਦੋ ਸੁੱਕ ਜਾਂਦੀਆਂ। ਸਾਡਾ ਪਾਣੀ ਜਿਹੜਾ ਹੈ ਮਹੀਆਂ ਚੱਕਦੀਆਂ ਇਸ ਕੰਮ ਨੂੰ, ਅਤੇ ਅਕਸਰ ਬਹੁਤ ਘੱਟ ਮਹੀਨਾ ਹੁੰਦਾ ਕੰਮ ਸਾਡੇ ਇੱਥੇ ਸਾੜੂ ਵਾਲਾ, ਜਿਹੜਾ ਸਾੜੂ ਜਦੋਂ ਮੈਂ ਉਹਨੂੰ ਪੈ ਜਾਂਦਾ ਫਿਰ ਟੀਕੇ ਆ, ਬੈਕੋਲਾਮ ਲਾਉਣਾ, ਇਹੀ ਆਪਣਾ ਮਿਰਚਾਂ ਮੁਰਚਾਂ ਦੇ ਪਕਾ ਕੇ ਉਹਦੀ ਕੋਸ਼ਿਸ਼ ਕਰ, ਅਤੇ ਬਚ ਜਾਣੀਆਂ ਲੈ ਚਾਹੀਦਾ। ਯਾਨੀ ਤੁਹਾਡਾ ਮਕਸਦ ਹੈ ਕਿ ਜਿਹੜਾ ਪਹਿਲੇ ਉਹਨੂੰ ਮਸਾਲੇ ਮਸੂਲੇ ਦੇਈ ਜਾਈਏ, ਮਿਰਚਾਂ ਦੇ ਕਾੜੇ ਕੂੜੇ ਕਾਬੂ, ਜਾਂ ਕਈਆਂ ਨੂੰ ਸੁੱਕੇ ਮਸਾਲੇ ਹੁੰਦੇ ਆ ਜੀ, ਹਾਂਜੀ ਕਾਬੂ ਪਾ ਕੇ ਰੱਖੀਏ ਨਾ ਪਹਿਲਾਂ ਹੀ, ਇਹ ਮਸਲਾ ਬਣਦਾ ਬਹੁਤ ਘੱਟ ਬਣਦਾ ਇਹਨੇਗਾ। ਅਤੇ ਗੱਬਣ ਮੈਂ ਦੇ ਵੀ ਨਾ, ਜਦੋਂ ਗੱਬਣ ਮੈਂ ਉਹਨੂੰ 2 ਮਹੀਨੇ ਸੂਣ ਰਹਿੰਦੇ ਹੁਣ, ਉਦੋਂ ਵੀ ਮਿਰਚਾਂ ਮਸਾਲੇ ਆ ਤੁਸੀਂ ਆਪਣਾ ਲਸਣ ਲੁਸਣ ਦਿੱਤੀ ਰੱਖੀ ਦਾ, ਫਿਰ ਧਾਰਾਂ ਰਵਾਂ ਰਹਿੰਦੀਆਂ ਜੀ, ਰਵਾਂ ਰਹਿੰਦੀਆਂ ਧਾਰਾਂ, ਬਿਲਕੁਲ ਘੇ ਛੇ ਤੇਲ ਛੇਲ ਦਿੱਤੀ ਰੱਖੇ, ਜੇ ਬੰਦੇ ਨੂੰ ਕੰਡ ਕਰ ਦੇਵੇ ਵੀ ਦੇਖੇ ਨਾ ਇਹਨਾਂ ਨੂੰ, ਫਿਰ ਸਾੜੂ ਵੀ ਇਹਨਾਂ ਨੇ ਕਰਨੇ, ਥਾਣੇ ਮਾਰਨੇ, ਸਾਰਾ ਕੁਛ ਹੀ ਕਰਨਾ। ਅਤੇ ਤੁਹਾਡੇ ਕੋਲ ਮੱਝ ਭਾਅ ਜੀ ਸੂਣ ਤੋਂ ਕਿੰਨਾ ਚਿਰ ਬਾਅਦ ਤੱਕ ਦੁੱਧ ਦਿੰਦੀ ਰਹਿੰਦੀ ਹੈ ਜੀ? ਸਾਡੇ ਕੋਲ ਸੂਣ ਆਪਣਾ ਜਦੋਂ ਸੂਪਨ ਦੀ ਮੱਝ, ਹਾਂਜੀ ਬਾਅਦ ਚੋਂ ਜੀ, ਬਸ ਸਾਡੀ ਸਾਲ ਸਾਲ ਦੁੱਧ ਦਿੰਦੀ ਆ, ਸਵਾ ਸਵਾ ਸਾਲ। ਅੱਛਾ ਜੀ। ਹਾਂਜੀ, ਦਿੰਦੀਆਂ ਰਹਿੰਦੀਆਂ ਮੈਂ ਦੁੱਧ। ਸਹੀ ਜੀ। ਅਤੇ ਵਿੱਚ ਮੈਂ ਪਹਿਲਾਂ ਵੀ ਭੱਜ ਜਾਂਦੀ ਹਾਂ, ਐਵਰੇਜ ਜੀ ਦਿੰਦੀਆਂ ਰਹਿੰਦੀਆਂ ਸਾਲ ਤੱਕ ਜੀ? ਹਾਂਜੀ, ਦਿੰਦੀਆਂ ਰਹਿੰਦੀਆਂ ਐਵਰੇਜ ਸਾਲ ਤੱਕ। ਅਤੇ ਭਾਅ ਜੀ ਹੁਣ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ, ਹੁਣ ਕਰੋਨਾ ਦਾ ਤਾਂ ਅਲਹਮਦੁਲਿਲਾ ਮੁੱਕ ਗਈ ਆ ਜੀ ਲਹਿਰ, ਤੁਸੀਂ ਇਹ ਦੁੱਧ ਦੇ ਕੰਪੀਟੀਸ਼ਨਾਂ ਦੇ ਵਿੱਚ ਖੂਬਸੂਰਤੀ ਦੇ ਮੁਕਾਬਲਿਆਂ ਵਿੱਚ ਹਿੱਸਾ ਲੈਂਦੇ ਰਹੋਗੇ ਜੀ? ਇਨਸ਼ਾ ਅੱਲਾਹ ਤਾਲਾ ਜ਼ਰੂਰ ਲਾਂਗੇ ਜੀ। ਭਾਅ ਜੀ ਤੁਸੀਂ ਆਪ ਵੀ ਕੋਈ ਆਰਗਨਾਈਜ਼ ਕਰਵਾਉਂਦੇ ਹੋ ਜੀ ਮੇਲਾ ਇੱਥੇ? ਨਹੀਂ, ਅਸੀਂ ਆਪ ਕੋਈ ਨਹੀਂ ਕਰਾਇਆ ਜੀ, ਗੌਰਮੈਂਟ ਦਾ ਮੇਲਾ ਜ਼ਿਆਦਾ ਹੁੰਦਾ, ਉਹਨੂੰ ਹੀ ਬੰਦੇ ਬਹੁਤਾ ਨਾ ਚੰਗਾ ਜਾਣਦੇ ਆ, ਅਤੇ ਉਹਨਾਂ ਮੇਲੇ 'ਚ ਬੰਦੇ ਸਭ ਤੋਂ ਲੈਂਦੇ, ਬਾਕੀ ਜ਼ਿਆਦਾ ਬੰਦੇ ਕਹਿੰਦੇ ਗੌਰਮੈਂਟ ਦਾ ਮੇਲਾ ਜਿਹੜਾ ਨਾ। ਅੱਛਾ, ਉਹ ਭਰ ਵੀ ਜਾਂਦਾ ਅਤੇ ਉਹਦੇ ਇੰਤਜ਼ਾਮ ਵੀ ਜਰਾ ਕਰਨਾ? ਇੰਤਜ਼ਾਮ ਵੀ ਉਹਦੇ ਅੱਛੇ ਹੁੰਦੇ ਆ, ਭਰ ਵੀ ਜਾਂਦਾ ਉਹ, ਜਿਹੜਾ ਗੌਰਮੈਂਟ ਦੀ ਸੰਦ ਸੁੰਦ ਵੀ ਮਿਲ ਜਾਂਦੀ ਉਹਦੇ ਵਿੱਚ, ਠੀਕ ਇਹ ਕਰਕੇ ਬੰਦੇ ਉਹਨੂੰ ਜਰਾ ਬਹੁਤਾ ਚੱਕਦੇ। ਸਹੀ ਜੀ। ਜੀ ਚੌਰ ਸਾਹਿਬ, ਬਹੁਤ ਜ਼ਿਆਦਾ ਸ਼ੁਕਰੀਆ ਜੀ। ਦੋਸਤੋ, ਅਸੀਂ ਇਹਦੇ ਨਾਲ ਹੀ ਤੁਹਾਡੇ ਕੋਲੋਂ ਇਜਾਜ਼ਤ ਚਾਹੁੰਦੇ ਹਾਂ ਜੀ, ਅਤੇ ਅਸੀਂ ਮਿਲਾਂਗੇ ਇਨਸ਼ਾਅੱਲਾ ਇਸੇ ਤਰ੍ਹਾਂ ਦੀ ਅਗਲੀ ਵੀਡੀਓ ਦੇ ਨਾਲ। ਅਗਲੀ ਵੀਡੀਓ ਦੇ ਵਿੱਚ ਵੀ ਅਸੀਂ ਤੁਹਾਨੂੰ ਪੰਜਾਬ ਸਕਾਫਤ ਦਾ ਕੋਈ ਰੰਗ ਵਿਖਾਵਾਂਗੇ, ਅਤੇ ਉਦੋਂ ਤੱਕ ਵਾਸਤੇ ਸਾਨੂੰ ਇਜਾਜ਼ਤ ਦਿਓ ਜੀ। ਅੱਲਾ ਹਾਫਿਜ਼, ਅੱਲਾ ਨਿਗਹਬਾਨ, ਰੱਬ ਰੱਖ।